ऐसा एक
संसार विच आए ये जन्म दा नाम ना होता जन्म दी क्रिया ना हो ते अज साड़ी होंद भी ना होंदी असी जुड़ बैठे मेरे असी ने दुनिया दे हर कोने विच बड़ा रश गिनती दिन ब दिन बढ़ती जा रही मतलब जन्म है जिन्ने भी आए जन्म करके ही आए हर जीव जन्म लेंदा आकाश दे पंछी धरती ते रेंग के चलन वाले कीड़े जंगल बियाबाना विच जीवन गुजारन वाले जानवर मनुख वक वक
ਜੂਨਾ ਵਿੱਚ ਚੱਲਣ ਵਾਲੇ ਹਰ ਇੱਕ ਨੇ ਜਨਮ ਲਿਆ ਤੇ ਜਿਹਨੇ ਜਨਮ ਲਿਆ ਉਹਦੇ ਨਾਲ ਮੌਤ ਦਾ ਰਿਸ਼ਤਾ ਹੋ ਗਿਆ ਹੁਣ ਇਹ ਲਫ਼ਜ਼ ਆਇਆ ਸਰ ਜੋ ਜਨਮੇ ਤੇ ਸਰ ਪਰ ਮਰਨਾ ਇਹਦਾ ਮਤਲਬ ਸਾਡੇ ਸਾਰਿਆਂ ਨਾਲ ਮੌਤ ਦਾ ਰਿਸ਼ਤਾ ਵੀ ਹੈ ਬੈਠੇ ਅਸੀਂ ਜਨਮ ਕਰਕੇ ਹਾਂ ਪਰ ਸਾਡੇ ਸਾਰਿਆਂ ਨਾਲ ਮੌਤ ਦਾ ਰਿਸ਼ਤਾ ਵੀ ਹੈ ਕਿੱਡੀ ਅਜੀਬ ਗੱਲ ਹੈ ਗੁਰੂ ਨੇ ਬਾਣੀ ਵਿੱਚ ਆਖ ਦਿੱਤਾ ਮਰਤਾ ਮਰਤਾ ਜਗ ਮੁਆ ਸੰਸਾਰ ਦਾ ਰਿਸ਼ਤਾ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇੱਕ ਲਫ਼ਜ਼ ਕਹਿ ਦਿੱਤੇ ਚਿੰਤਾ ਤਾਂ ਕੀ ਕੀਜੀਏ ਜੋ ਅਨੁਭਵ ਨਹੀਂ ਹੋਏ ਇਹ ਮਾਰਗ ਸੰਸਾਰ ਕੋ ਇਹ ਸਾਰੇ ਸੰਸਾਰ ਦਾ ਰਸਤਾ ਹੈ ਹਰ ਇੱਕ ਨੇ ਇਸ ਰਾਹ ਲੰਘਣਾ ਕਿੱਡੀ ਜੀ ਗੱਲ ਹੈ ਮਰਨ ਦੇ ਲਫ਼ਜ਼ ਨੂੰ ਅਸੀਂ ਜਾਣ ਨਹੀਂ ਰਹੇ ਦਾ ਕੀ ਕਾਰਨ ਹੈ ਅੱਜ ਦਾ ਸ਼ਬਦ ਬੜਾ ਸਵਾਲੀਆ ਫਿਕਰਾਂ ਲੈ ਕੇ ਬੈਠਾ ਹੈ ਆਪਣੇ ਇੱਕ ਲਫ਼ਜ਼ ਆਏ ਸਨ ਮਰ ਭਿੰਨ ਜਾਣਿਆ ਕੋਏ ਸੰਸਾਰ ਮਰ ਰਿਹਾ ਕਿਉਂਕਿ ਜਨਮ ਰਿਹਾ ਜਨਮ ਨਾਲ ਮੌਤ ਹੈ ਮਰ ਵੀ ਰਿਹਾ ਸੰਸਾਰ ਦੇ ਵਰਚਣ ਵਾਲੇ ਲੋਕ ਰੋਜ਼ ਦਾ ਅੰਦਾਜ਼ਾ ਗਿਣਤੀ ਵੀ ਕਰੀ ਜਾਂਦੇ ਨੇ ਇੰਨੇ ਲੋਕ ਜਨਮੇ ਨੇ ਇੰਨੇ ਲੋਕ ਮਰੇ ਨੇ ਪਰ ਕੀ ਕਾਰਨ ਹੈ ਇੰਨੇ ਜਨਮਣ ਵਾਲੇ ਤੇ ਇੰਨੇ ਮਰਨ ਵਾਲੇ ਹੋਣ ਦੇ ਬਾਵਜੂਦ ਗੁਰੂ ਆਖ ਰਿਹਾ ਮਰ ਵੀ ਨਾ ਜਾਣਿਆ ਕੋਈ ਕਿਸੇ ਨੇ ਜਾਣਿਆ ਹੀ ਨਹੀਂ ਮੌਤ ਕੀ ਹੈ ਮਰੀ ਜਾਂਦਾ ਮਰਨ ਦੀ ਪਰਿਭਾਸ਼ਾ ਨਹੀਂ ਜਾਣਦਾ ਅੱਜ ਮੈਂ ਹੈਰਾਨ ਹੋਇਆ ਬਾਬਾ ਕਬੀਰ ਜੀ ਦਾ ਜਦੋਂ ਇਹ ਸਲੋਕ ਸਾਹਮਣੇ ਆ ਗਿਆ ਹੈ ਕਹਿਣ ਲੱਗੇ ਮੌਤ ਇੱਕ ਉਹ ਵੀ ਹੈ ਕੋਈ ਇੱਕ ਅੱਧ ਹੀ ਮਰਦਾ ਹੈ ਕਿੱਡੀ ਅਜੀਬ ਗੱਲ ਹੈ ਇਹਦਾ ਮਤਲਬ ਜਨਮ ਦਾ ਵੀ ਕੋਈ ਇੱਕ ਅੰਦ ਹੈ ਜਨਮ ਨਾਲ ਤਾਂ ਮੌਤ ਜੁੜੀ ਹੋਈ ਕਹਿਣ ਲੱਗੇ ਕੋਈ ਇੱਕ ਅੱਧ ਹੀ ਮਰਦਾ ਹੁਣ ਇਸ ਗੱਲ ਨੂੰ ਵਿਚਾਰਨਾ ਆਖਰ ਉਹ ਕਿਹੜੀ ਮੌਤ ਹੈ ਜਿਹਨੂੰ ਦੋ ਲਫ਼ਜ਼ਾਂ ਵਿੱਚ ਵੰਡ ਦਿੱਤਾ ਨਹੀਂ ਇੱਕ ਪਾਸੇ ਕਹਿੰਦੇ ਨੇ ਮੌਤ ਜਾਣਦਾ ਕੋਈ ਜੇ ਜਾਣਦਾ ਹੋਵੇ ਤਾਂ ਇਹ ਥੋੜਾ ਆਖੇ ਵੀ ਕੋਈ ਇੱਕ ਅੱਧ ਹੀ ਮਰਦਾ ਹੈ ਹੁਣ ਆਪਾਂ ਨੂੰ ਕੋਈ ਆਖੇ ਤਾਂ ਕੋਈ ਇੱਕ ਅੱਧ ਹੀ ਮਰਦਾ ਅਸੀਂ ਹੱਥ ਪਾਉਣ ਵੀ ਇੱਕ ਅੱਧ ਮਰਦਾ ਕਿੰਨੇ ਲੋਕ ਰੋਜ਼ ਮਰ ਰਹੇ ਤੁਸੀਂ ਕਹਿੰਦੇ ਹੋ ਇੱਕ ਅੱਧ ਹੀ ਮਰਦਾ ਇਹਦਾ ਮਤਲਬ ਸਾਨੂੰ ਮੌਤ ਸਮਝ ਨਹੀਂ ਪਏਗੀ ਉਹ ਵੀ ਮੌਤ ਹੈ ਜਿਹਦੀ ਜਿਹੜੀ ਮੌਤ ਕੋਈ ਇੱਕ ਅੱਧ ਹੀ ਮਰਦਾ ਹੈ ਅਸੀਂ ਤੇ ਸਰੀਰ ਨੂੰ ਹੀ ਸਭ ਕੁਝ ਸਮਝ ਲਿਆ ਸਰੀਰ ਕਰਕੇ ਜਨਮ ਲੈਣੇ ਨੂੰ ਜਨਮ ਸਮਝਿਆ ਤੇ ਸਰੀਰ ਕਰਕੇ ਵਿਛੜ ਜਾਣ ਨੂੰ ਹੀ ਅਸੀਂ ਮੌਤ ਸਮਝਿਆ ਪਰ ਹੁਣ ਜ਼ਰਾ ਇਸ ਸਲੋਕ ਨੂੰ ਦੁਬਾਰਾ ਪੜ੍ਹਿਓ ਤਾਂ ਕਿ ਸਵਾਲ ਵੀ ਸਾਡੇ ਸਾਹਮਣੇ ਸਪਸ਼ਟ ਹੋ ਜਾਏ ਲੱਗਿਆ ਬੜਾ ਸੌਖਾ ਕਹਿਣ
लगे कोई एक आदि है जेड़ा जीवदिया मरदा है जीवन नु कदी कोई मौत नहीं आखदा शब्दावली इस चोन केड़ी गंभीरता है किसी आखिया जीवदा है तो ठीक है आखिए मर गया ठीक है ये थोड़ा कह सकते जीवदिया भी है मर भी गया दो लफ्ज इकट्ठे क्योंकि औखी गल है ना कबीर ऐसा एक आद कोई एक आद ही ऐसा है मैं बड़ी मौत वेखिया ने संसार अंदर क्योंकि हर घर अंदर मौत होती है कोई घर ऐसा नहीं जेड़ा आखे मैं मौत नहीं वेखी ते फिर आ एक आद का लफज किवें मतलब जो जीवत मिलत को जीवदिया मर जाए सचमुच बाबा कबीर जी के लफ्ज़ बड़े सुखाल जीवदे मरना बड़ा औखा है मौत ते संसार ते आउणी बाबा कबीर जी के लफ्ज़ जो जीवत मृतक होए जीवदे मर जाए लो एनू आपां जरा चंगी तरह हुण समझ लईए इहदा मतलब कोई चीज वो भी जेड़ी तेरे मरण तो बाद जीवंदी रहे जीवन तो बाद मर जीवन दे हुंदे मर जाए तो दो चीज हो गई है ना जीवंदा भी रह गया मर भी गया हम इस खुलासे नाल समझिए ते असी कदी देखियो एक चीज नहीं असी दो चीजां असी जिन्ने आ एक चीज नहीं दो चीजां दा सुमेल असी लफ्ज तो रोज सुनने पढ़ने पर उस ना दो लफ्जां दा विश्लेषण नहीं करते वो है तन ते मन और सारे नूं पता है तन ते मन लफ्ज रोज आउंदा रोज ही सुनने गुरबाणी विच भी अनेक थावां ते बल्कि जे गुरु नूं सौंपण दा मसला आया उत्थे भी आखिया तन मन धन तन तन इत्थे आके कमाया जिहड़े असी हाँ जिहड़े कमाई करने आ तन जिहड़े असी हाँ जिन्हां नूं असी कहिंदे आ उह ते तन ते मन ही आ ना मन अंदरला हिस्सा है तन बाहरला हिस्सा है मन दिसदा नहीं तन दिसदा है दो चीजा ने दोवां दा मेल है हुण गुरु बार बार एक लफ्ज कह रहे ने गुरु कहिंदे ने जो कुछ तू कर रहा है तू नहीं कर रहा तेरे अंदर दा हिस्सा कर रहा है बाणी दे लफ्ज ने मन अंतर मन अंतर बोले सब कोई जो कुछ मैं कर दें मैं इकला भी बैठा हुआ कोई फैसला करना की करना तन नहीं बोल रहा होता क्योंकि जे इकला बैठा तन बोले तो लोग आखन के बंबरा हो गया इकला ही बोली जाता इकला बैठा हो गए तन नहीं बोलना पर एक ख्याल करियो इकला बैठा हो गए तन के अंदर जेड़ा मन है ना वो बोलता है सारे हुक्म तो कर रहे
ਜਿੱਦਾਂ ਆਪਾਂ ਕਈ ਵਾਰੀ ਕਹਿੰਦੇ ਹਾਂ ਸ਼ਬਦਾਵਲੀ ਵਿੱਚ ਵਰਤਦੇ ਹਾਂ ਲਫ਼ਜ਼ ਵੀ ਮੇਰਾ ਮਨ ਆ ਕਹਿੰਦਾ ਹੈ ਕਹਿੰਦੇ ਹਾਂ ਅਸੀਂ ਕੋਈ ਫੈਸਲਾ ਕਰੀਏ ਤੇ ਆਖਦੇ ਹਾਂ ਮੇਰਾ ਮਨ ਆ ਕਹਿੰਦਾ ਬਲਕਿ ਦੂਜੇ ਦੇ ਮਨ ਦੀ ਵੀ ਗੱਲ ਜਾਣਨਾ ਚਾਹੀਏ ਅਸੀਂ ਦੱਸ ਵੀ ਤੇਰਾ ਮਨ ਕੀ ਕਹਿੰਦਾ ਹੈ ਮੈਂ ਰੋਜ਼ਾਨਾ ਜੀਵਨ ਦੀ ਬੋਲੀ ਵਿੱਚੋਂ ਕੁਝ ਸਮਝਣਾ ਚਾਹੁੰਦਾ ਆਪਣੀ ਗੱਲ ਹੋਵੇ ਤਾਂ ਮੇਰਾ ਮਨ ਇਹ ਕਹਿੰਦਾ ਹੈ ਕਿਸੇ ਦਾ ਖਿਆਲ ਜਾਣਨਾ ਹੋਵੇ ਤੇ ਆਖੀ ਦੇ ਵੀ ਤੇਰਾ ਮਨ ਕੀ ਕਹਿੰਦਾ ਹੈ ਹੁਣ ਕਹਿਣ ਦਾ ਮਤਲਬ ਕੀ ਬੋਲਣਾ ਇਹਦਾ ਮਤਲਬ ਮਨ ਬੋਲ ਰਿਹਾ ਅੰਦਰ ਬੈਠਾ ਸਾਨੂੰ ਨਹੀਂ ਸੁਣਦਾ ਨਾ ਕਿਸੇ ਮਿੱਤਰ ਦਾ ਅੰਦਰ ਬੈਠਾ ਮਨ ਸਾਡੇ ਕੰਨਾਂ ਵਿੱਚ ਆਵਾਜ਼ ਬਣਦਾ ਨਾ ਸਾਡਾ ਆਪਣਾ ਮਨ ਸਾਡੇ ਕੰਨਾਂ ਵਿੱਚ ਉਹਦੇ ਬੋਲ ਸੁਣਦੇ ਨੇ ਬਿਲਕੁਲ ਨਹੀਂ ਸੁਣਦੇ ਪਰ ਬੋਲਦਾ ਭਾਈ ਕਹਿੰਦੇ ਮੇਰਾ ਮਨ ਕੀ ਇੱਕ ਆ ਕਹਿੰਦਾ ਗੁਰੂ ਨੇ ਵੀ ਬਾਣੀ ਵਿੱਚ ਆ ਕਹਿੰਦੇ ਨੇ ਮਨ ਅੰਤਰ ਮਨ ਅੰਤਰ ਬੋਲੇ ਸਭ ਕੋਈ ਜਿਹੜਾ ਵੀ ਮਨੁੱਖ ਗੱਲ ਕਰਦਾ ਹੈ ਨਾ ਜਾਂ ਗੱਲ ਸੋਚਦਾ ਹੈ ਉਹਦੇ ਅੰਦਰ ਕੋਈ ਮਨ ਬੋਲਦਾ ਹੈ ਇੱਕ ਹੁਣ ਇੱਥੇ ਖਿਆਲ ਕਰਿਓ ਬੋਲਦਾ ਕੌਣ ਹੈ ਜਿਹੜਾ ਜਿਉਂਦਾ ਬੋਲਦਾ ਕੌਣ ਹੈ ਜਿਹੜਾ ਜਿਉਂਦਾ ਸਰੀਰ ਕਰਕੇ ਮੁਰਦਾ ਤਾਂ ਬੋਲਦਾ ਨਹੀਂ ਲੋਕ ਆਖਦੇ ਨੇ ਮੁਰਦਾ ਬੋਲੇ ਕਫਨ ਫੜੇ ਮਰਨ ਦੀ ਨਿਸ਼ਾਨੀ ਕਿ ਬੋਲਦਾ ਨਹੀਂ ਜਦੋਂ ਸਰੀਰ ਕਰਕੇ ਕੋਈ ਮਰ ਜਾਂਦਾ ਉਹਦੀ ਜ਼ਬਾਨ ਹੁੰਦੀ ਹੈ ਮੂੰਹ ਹੁੰਦਾ ਪਰ ਬੋਲਦਾ ਨਹੀਂ ਬੋਲ ਰੁਕ ਕੇ ਉੱਡ ਗਿਆ ਕਬੀਰ ਜੀ ਦੀ ਬਾਣੀ ਦਾ ਇੱਕ ਸ਼ਬਦ ਆਇਆ ਸੀ ਬਾਬਾ ਬੋਲਦੇ ਥੇ ਕਾਂ ਗਏ ਮੂੰਹ ਤੇ ਹੈ ਜ਼ਬਾਨ ਵੀ ਹੈ ਬੋਲ ਕੋਈ ਨਹੀਂ ਇਹਦਾ ਮਤਲਬ ਬੋਲਣ ਵਾਲਾ ਕੋਈ ਹੋਰ ਸੀ ਬਾਬਾ ਬੋਲਦੇ ਤੇ ਕਾਂ ਗਏ ਦੇਹੀ ਕੇ ਸੰਗ੍ਰਹਿ ਤੇ ਇਹਦਾ ਮਤਲਬ ਉਹ ਤਣ ਦੇ ਨਾਲ ਰਹਿੰਦਾ ਸੀ ਪਰ ਤਣ ਨਹੀਂ ਸੀ ਦੇਹੀ ਕੇ ਸੰਗ ਰਹਿਤੇ ਸੁਰਤ ਮਾਇ ਜੋ ਨਿਰਤੇ ਕਰਤੇ ਕਥਾ ਵਾਰਤਾ ਕਹਿੰਦੇ ਗੱਲਾਂ ਕਰਦਾ ਸੀ ਕਥਾ ਕਰਦਾ ਸੀ ਵਿਚਾਰ ਦਿੰਦਾ ਸੀ ਹੁਣ ਅਸੀਂ ਤੇ ਮੂੰਹ ਹੀ ਵੇਖਦੇ ਸਾਂ ਬੋਲਦੇ ਪਰ ਬੋਲਦਾ ਕੋਈ ਹੋਰ ਸੀ ਇਹਦਾ ਮਤਲਬ ਕੋਈ ਅੰਦਰ ਹੈ ਜਿਹੜਾ ਕੁਝ ਕਹਿੰਦਾ ਹੈ ਕੁਝ ਬੋਲਦਾ ਹੈ ਸਰੀਰ ਮਰ ਜਾਣ ਨਾਲ ਮੂੰਹ ਨਹੀਂ ਬੋਲ ਸਕਦਾ ਪਰ ਗੁਰੂ ਇੱਕ ਖਿਆਲ ਦਿੰਦੇ ਨੇ ਕਹਿੰਦੇ ਨੇ ਜੇ ਮਨ ਮਰ ਜਾਏ ਤਾਂ ਮਨ ਨਾ ਬੋਲ ਸਕੇ ਕੁਦਰਤੀ ਗੱਲ ਮਰਿਆ ਤਾਂ ਬੋਲ ਹੀ ਨਹੀਂ ਸਕਦਾ ਜਿਹੜਾ ਮਰ ਜਾਏ ਉਹ ਬੋਲ ਹੀ ਨਹੀਂ ਸਕਦਾ ਜੇ ਤਨ ਮਰ ਜਾਏ ਤਨ ਨਹੀਂ ਬੋਲ ਸਕਦਾ ਇਹ ਨਿਸ਼ਾਨੀ ਤੇ ਜੇ ਮਨ ਮਰ ਜਾਏ ਤੇ ਮਨ ਨਹੀਂ ਬੋਲ ਸਕਦਾ ਹੁਣ ਸਾਡੀ ਹਾਲਤ ਕੀ ਹੈ ਸਾਡੇ ਅੰਦਰ ਮਨ ਮਰਿਆ ਨਹੀਂ ਲੋਕ ਰੁਕਣਾ ਚਾਹੁੰਦੇ ਸਾਡੇ ਅੰਦਰ ਮਨ ਮਰਿਆ ਨਹੀਂ ਮਨ ਬੋਲ ਰਿਹਾ ਕੋਈ ਸਾਡੇ ਤੇ ਹੁਕਮ ਕਰ ਰਿਹਾ ਕੋਈ ਸਾਡੇ ਪ੍ਰੋਗਰਾਮ ਉਲੀਕ ਰਿਹਾ ਉਹ ਮਨ ਹੀ ਸਾਡੀ ਅਗਵਾਈ ਕਰ ਰਿਹਾ ਕੋ ਬੋਲ ਰਿਹਾ ਅੰਦਰ ਬੈਠਾ ਬੋਲ ਰਿਹਾ ਤੇਰਾ ਮਨ ਕੀ ਕਹਿੰਦਾ ਮੇਰਾ ਮਨ ਇਹ ਕਹਿੰਦਾ ਮਨ ਬੋਲਦਾ ਹੈ ਕਿਉਂਕਿ ਮਰਿਆ ਨਹੀਂ ਤੇ ਕਿਹੜੀ ਅਜੀਬ ਗੱਲ ਹੈ ਜਿਹੜਾ ਬੋਲੇ ਤੇ ਉਹਦੀ ਹਰ ਗੱਲ ਮੰਨੀ ਜਾਏ ਮਨ ਦੀ ਹਾਲਤ ਵੀ ਹੋਈ ਹੈ ਮਨ ਬੋਲਦਾ ਹੈ ਤੇ ਮਨੁੱਖੋਂ ਦੀ ਹਰ ਗੱਲ ਮੰਨਦਾ ਹੈ ਜਿਹਨੂੰ ਅਸੀਂ ਮਨ ਮਤ ਆਖਦੇ ਹਾਂ ਜਿਹਦੀ ਹਰ ਗੱਲ ਮੰਨੀ ਜਾਏ ਉਹ ਕੌਣ ਹੁੰਦਾ ਰਾਜਾ ਰਾਜੇ ਦੀ ਨਿਸ਼ਾਨੀ ਕੀ ਹੈ ਕਿਉਂਕਿ ਜੋ ਬੋਲੇ
ਉਹ ਦੁਨੀਆਂ ਦੇ ਲੋਕ ਉਹਦੀ ਰਗਤ ਮੰਨੇ। ਸਿੰਘਾਸਨ ਤੇ ਬੈਠਾ ਹੈ, ਗੁਰੂ ਨੇ ਵੀ ਆਖ ਦਿੱਤਾ ਮਨ ਰਾਜਾ ਮਨ ਰਾਜਾ। ਬਕਰੀ ਜੀ ਨੇ ਵੀ ਆਖਿਆ ਕੌਮ ਕੀ ਵਾਰੀ ਕੌਮ ਕੀ ਵਾਰੀ ਦੁੱਖ ਸੁੱਖ ਦਰਵਾਨੀ ਪਾਪ ਪੁੰਨ ਦਰਵਾਜਾ। ਉਹਨੇ ਆਪਣੇ ਹਰਾਜ ਕਰਨ ਕੀਤਾ ਹੋਇਆ, ਆਪਣੇ ਹੀ ਕਿਲੇ ਬਣਾਏ ਹੋਏ ਨੇ, ਅੰਦਰ ਬੈਠਾ ਹੁਕਮ ਕਰ ਲੈ ਅਸੀਂ ਮੰਨਦੇ ਹਾਂ। ਪਾਪ ਪੁੰਨ ਦਰਵਾਜਾ ਕ੍ਰੋਧ ਪ੍ਰਧਾਨ ਮਹਾਬਲ ਦੁੰਦਰ ਹੁਕਮ ਤੋਂ ਮੋੜ ਹੀ ਨਹੀਂ ਸਕਦਾ। ਮਨ ਕਹਿੰਦਾ ਮਨ ਕਰੀ ਜਾਂਦਾ, ਮਨ ਦਾ ਰਾਜ ਹੈ, ਮਨ ਬੋਲਦਾ ਚੁੱਕ ਜਿਉਂਦਾ ਹੈ ਨਾ। ਕਦੇ ਵੀ ਇਹ ਨਹੀਂ ਹੋਇਆ ਵੀ ਇੱਕ ਸਿੰਘਾਸਨ ਤੇ ਦੋ ਰਾਜੇ ਬਹਿ ਜਾਣ, ਉਹ ਵੀ ਬੋਲੇ ਉਹ ਵੀ ਬੋਲੇ, ਦੋਵਾਂ ਦੇ ਵਿਚਾਰ ਮਿਲਦੇ ਨਾ, ਕਦੀ ਹੋਇਆ ਲਾਹੌਰ ਮੁਸ਼ਕਿਲ ਬਣ ਗਏ। ਹੁਣ ਜਿਸ ਤਨ ਦੇ ਅੰਦਰ ਆਪਣਾ ਰਾਜ ਮਨ ਕੀਤੀ ਬੈਠਾ ਬਣਾਈ ਬੈਠਾ, ਉੱਥੇ ਗੁਰੂ ਕਿੱਥੇ ਆਵੇ, ਕਿਉਂਕਿ ਗੁਰੂ ਨੇ ਹੋਰ ਬੋਲਣਾ, ਮਨ ਨੇ ਹੋਰ ਬੋਲਣਾ। ਤਨ ਵਿੱਚ ਗੁਰੂ ਨੇ ਨਾ ਬੋਲਣਾ, ਮਨ ਰਾਜਾ ਹੈ ਉਹ ਬੋਲਦਾ। ਹੁਣ ਉਹ ਮਨ ਦਾ ਰਾਜਾ ਮਰੇ ਤਾਂ ਗੁਰੂ ਬੋਲਣਾ ਸ਼ੁਰੂ ਕਰੇ, ਉਹਦੇ ਥਾਂ ਤੇ ਆ ਕੇ ਬੈਠੇ। ਦੇਖੋ ਬੜੀ ਅਜੀਬ ਜੀ ਕਹਾਣੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚੋਂ ਬੜੀਆਂ ਜੀਵਨ ਦੀਆਂ ਅਸਲ ਕਹਾਣੀਆਂ ਮਿਲਦੀਆਂ ਨੇ। ਪਹਿਲੇ ਰਾਜੇ ਨੂੰ ਮਾਰੋ, ਪਹਿਲੇ ਰਾਜੇ ਨੂੰ ਮਾਰੋ, ਆਹੋ ਲਫ਼ਜ਼ ਆਏ ਸਨ ਮਨ ਅੰਤਰ ਬੋਲੇ ਸਭ ਕੋਈ ਮਨ ਮਾਰੇ ਭਗਤ ਨਾ ਹੋਈ ਮਨ ਮਾਰੇ ਬਿਨ ਭਗਤ ਨਾ ਹੋਈ ਮਨ ਮਾਰੇ ਮਨ ਮਾਰੇ ਜਿਹਦੇ ਮਨ ਨਹੀਂ ਮਰਦਾ। ਕਹਿਣ ਲੱਗੇ ਬਿਨ ਮਨ ਨੂੰ ਹੋਏ ਕੈਸੇ ਹਰ ਪਾਏ, ਰੱਬ ਕਿਵੇਂ ਮਿਲੇ। ਪਹਿਲਾਂ ਮਨ ਮਰੇ, ਉਹਦੀ ਥਾਂ ਤੇ ਗੁਰੂ ਆ ਕੇ ਬੋਲਣਾ ਸ਼ੁਰੂ ਕਰੇ, ਫਿਰ ਰੱਬ ਆਵੇ। ਬਿਨ ਮਨ ਨੂੰ ਹੋਏ ਕੈਸੇ ਹਰ ਪਾਏ। ਅਗਲੇ ਪਾਸੇ ਲਫ਼ਜ਼ ਆਇਆ ਜੀ ਮਨ ਫਿਰ ਮਾਰਾਂ ਕਿਵੇਂ। ਮਸਲਾ ਤਾਂ ਸਾਡੇ ਸਾਹਮਣੇ ਇਹ, ਹੁਣ ਦੇਖਣਾ ਵੀ ਭਲਾ ਉਹ ਕਿਹੜਾ ਉਹ ਮ੍ਰਿਤਕ ਹੈ ਜਿਹੜਾ ਜਿਹਦੇ ਬਾਰੇ ਕਹਿ ਦਿੱਤਾ ਕੋਈ ਏਕ ਆਦ। ਸਰੀਰਕ ਮ੍ਰਿਤਕ ਤਾਂ ਸੰਸਾਰ ਅੰਦਰ ਹਰ ਕੋਈ ਹੁੰਦਾ ਹੈ, ਪਰ ਜਿਸ ਮ੍ਰਿਤਕ ਦੀ ਗੱਲ ਬਾਬਾ ਕਬੀਰ ਕਰ ਰਹੇ ਨੇ ਉਹ ਏਕ ਆਦ ਹੀ ਹੈ। ਲਓ ਇੱਥੇ ਰੁਕਣਾ, ਐਵੇਂ ਨਹੀਂ ਕਹਿਤਾ ਏਕ ਆਦ। ਤਨ ਦੀ ਮੌਤ ਆਪਣੇ ਹੱਥ ਨਹੀਂ, ਆਪਣੇ ਹੱਥ ਨਹੀਂ, ਲੇਕਿਨ ਮਨ ਮਾਰਨ ਲਈ ਸਾਨੂੰ ਕੋਈ ਉਪਰਾਲਾ ਕਰਨਾ ਪੈਣਾ ਹੈ। ਲਓ ਆਹ ਫਰਕ ਕੀ ਹੈ, ਹੁਣ ਇਹ ਲਫ਼ਜ਼ ਆਇਆ ਸਨ ਇੱਕ ਸ਼ਬਦ ਦੇ ਕੌਮ ਕੇ ਵਾਰੀ ਦੁੱਖ ਸੁੱਖ ਦਰਵਾਨੀ ਪਾਪ ਪੁੰਨ ਦਰਵਾਜਾ ਕ੍ਰੋਧ ਪ੍ਰਧਾਨ ਮਹਾਬਲ ਦੁੰਦਰ
ਇਹ ਕਿਵੇਂ ਮਾਰਿਆ ਜਾਏ। ਉਹਨੇ ਅਗਲੀਆਂ ਲਾਈਨਾਂ ਅੰਦਰ ਆ ਕੇ ਜਵਾਬ ਦੇ ਦਿੱਤਾ, ਕਹਿਣ ਲੱਗੇ ਸਤ ਸੰਤੋ ਥੱਲੇ ਲੜਨੇ ਲੱਗ। ਉਹਨੇ ਪਾਪ ਪੁੰਨ ਦਰਵਾਜ਼ਾ ਬਣਾਇਆ ਸੀ, ਪਾਪ ਪੁੰਨ ਦਰਵਾਜ਼ਾ ਆਪਣੇ ਕਿਲ੍ਹੇ ਦੇ ਬੜੇ ਮਜ਼ਬੂਤ ਦਰਵਾਜ਼ੇ ਬਣਾਏ ਸਨ। ਉਹਨੇ ਕ੍ਰੋਧ ਪ੍ਰਧਾਨ ਮਹਾ ਬੜ ਦੁੰਦਰ ਬੜੇ ਸ਼ਕਤੀਸ਼ਾਲੀ ਸੈਨਾਪਤੀ ਰੱਖੇ ਸਨ ਤੇ ਕਹਿਣ ਲੱਗੇ ਮੈਨੂੰ ਵੀ ਕੋਈ ਉਪਰਾਲਾ ਕਰਨਾ ਪਿਆ ਵੀ ਇਹ ਰਾਜਾ ਮਾਰਿਆ ਜਾਏ, ਇਹ ਰਾਜਾ ਬੰਨ ਲਿਆ ਜਾਏ, ਇਹ ਰਾਜਾ ਖਤਮ ਹੋਵੇ। ਇੱਥੇ ਇਸੇ ਸਿੰਘਾਸਨ ਤੇ ਆ ਕੇ ਗੁਰੂ ਬੈਠੇ, ਇਹਦੇ ਬੋਲ ਖਤਮ ਹੋਣ, ਉਹ ਬੋਲ ਬੋਲੇ ਤੇ ਮੇਰਾ ਜੀਵਨ ਉਹਦੇ ਹੁਕਮ ਵਿੱਚ ਚੱਲੇ। ਹੁਣ ਫਰਕ ਇਹਨਾਂ, ਹੁਣ ਮਨ ਜੋ ਬੋਲਦਾ ਮਨੁੱਖ ਉਹਦੇ ਮੁਤਾਬਕ ਚੱਲਦਾ, ਫਿਰ ਗੁਰੂ ਜੋ ਬੋਲੇਗਾ ਉਹਦੇ ਮੁਤਾਬਕ ਚੱਲੇਗਾ। ਆ ਫਰਕ ਬੜਾ ਸਪਸ਼ਟ ਕਰ ਰਿਹਾ। ਕਹਿੰਦੇ ਨੇ ਸਤ ਸੰਤੋਖ ਲੈ ਲਰਨੇ ਲੱਗਾ। ਮੇਰੇ ਕੋਲ ਵੀ ਸਪਸ਼ਟ ਲਾ ਸਰ, ਸਤ ਸੰਤੋਖ ਲੈ ਲਰਨੇ ਲੱਗਾ ਤੋਰੇ ਦੋਏ ਦਰਵਾਜ਼ਾ। ਜਿਹੜੇ ਉਹਨੇ ਪਾਪ ਨੂੰ ਦਰਵਾਜ਼ਾ ਬਣਾਏ ਸਨ ਉਹਦੇ ਮੈਂ ਦੋਨੋਂ ਦਰਵਾਜ਼ੇ ਤੋੜ ਦਿੱਤੇ। ਹੁਣ ਦੇਖੋ ਮਨ ਕਿਵੇਂ ਮਰਦਾ ਹੈ। ਉਹ ਮਨੁੱਖ ਦੇ ਜਿਉਂਦਿਆਂ ਮਰਦਾ ਹੈ, ਇਹਨੂੰ ਕਹਿੰਦੇ ਜੀਵਤ ਮ੍ਰਿਤਕ ਹੋਏ। ਉਹ ਮਰਨ ਤੋਂ ਬਾਅਦ ਨਹੀਂ ਮਰਦਾ। ਜੇ ਕਿਸੇ ਨੇ ਮਨ ਮਾਰਨਾ ਹੋਵੇ ਜਿਉਂਦਿਆਂ ਮਾਰਨਾ ਪੈਂਦਾ ਹੈ, ਇਹਨੂੰ ਕਹਿੰਦੇ ਨੇ ਜੀਵਤ ਮ੍ਰਿਤਕ ਹੋਏ। ਇੱਕ ਲਫ਼ਜ਼ ਅੰਦਰ ਕਿੰਨੀ ਵੱਡੀ ਕਹਾਣੀ, ਕਿੰਨਾ ਵੱਡਾ ਸੰਦੇਸ਼ ਦੇ ਦਿੱਤਾ ਨੇ। ਜੀਵਤ ਮ੍ਰਿਤਕ ਹੋਏ, ਜਿਉਂਦਿਆਂ ਮੌਤ ਹੋਵੇ, ਜਿਉਂਦਿਆਂ ਹੀ ਮਨੁੱਖ ਨੇ ਮਨ ਨੂੰ ਮਾਰਨਾ, ਮਰਨ ਤੋਂ ਬਾਅਦ ਇਸਨੇ ਮਨ ਨੂੰ ਕੀ ਮਾਰਨਾ। ਇਹ ਕਹਿਣ ਲੱਗੇ ਜੀ ਭਲਾ ਜਿਉਂਦਿਆਂ ਮਨ ਕਿਵੇਂ ਮਰੇ। ਸ਼ਬਦ ਦੇ ਨੇਜੇ ਨਾਲ ਸ਼ਬਦ ਗੁਰੂ ਨੇਜਾ ਕੱਢਿਓ, ਮਨ ਮਰਦਾ ਸ਼ਬਦ ਨਾਲ। ਗੁਰਬਾਣੀ ਦੀ ਲਈ ਨਾ ਕਹਿਣ ਲੱਗੇ ਮਨੁੱਖ ਤਾਂ ਮਨਸਾ ਵਿੱਚ ਫਿਰ ਰਿਹਾ ਹੈ। ਮਨਸਾ ਦਾ ਮਤਲਬ ਹੁੰਦਾ ਮਨ ਦੀਆਂ ਇੱਛਾਵਾਂ, ਆਸਾ ਮਨਸਾ, ਜਿਹੜੀਆਂ ਆਸ਼ਾਵਾਂ ਮਨ ਪੈਦਾ, ਜਿਹੋ ਜੀ ਬਿਰਤੀ ਮਨ, ਜਿਹੋ ਜਿਹੀਆਂ ਚਾਹਤਾਂ ਮਨ ਦੀਆਂ ਹੋਣ, ਮਨੁੱਖ ਦਾ ਉਹ ਜੀਵਨ ਬਣ ਜਾਂਦਾ। ਪਰ ਉਹਨੂੰ ਖਤਮ ਕਰਨਾ। ਮਨਸਾ ਮਾਰ ਡੁੱਬਦਾ ਸਹਿਜ ਸਵਾਣੀ ਪਾਇਆ ਨਾਮ ਅਪਾਰਾ, ਹਰ ਰਸ ਚਾਖ ਮਨ ਨਿਰਮਲ ਲੱਗੇ। ਇੱਕ ਖਿਆਲ ਕਰੀ ਇਸ ਮਨ ਨੂੰ ਮਾਰਨ ਦਾ ਉਪਰਾਲਾ ਜਿਉਂਦਿਆਂ ਹੀ ਕਰ ਲਈ, ਜੀਵਤ ਮ੍ਰਿਤਕ ਹੋਏ, ਮਰਨ ਤੋਂ ਬਾਅਦ ਮਨ ਨੂੰ ਕਿਸਨੇ ਮਾਰਿਆ ਹੈ। ਮਨ ਹੀ ਨਹੀਂ ਕੋਲ ਰਹਿਣਾ, ਮਨ ਤੇ ਤਨ ਦਾ ਸਾਥ ਹੀ ਟੁੱਟ ਜਾਣਾ, ਫਿਰ ਤੂੰ ਕੀ ਮਾਰੇਗਾ। ਇਸ ਲਈ ਚੰਗੀ ਗੱਲ ਹੈ ਜਿਉਂਦਿਆਂ ਹੀ ਮਨ ਨੂੰ ਮਾਰਨ ਦਾ ਉਪਰਾਲਾ ਕਰ ਰਿਹਾ। ਉਪਰਾਲਾ ਕੀ ਹੈ? ਸਤ ਸੰਤੋਖ ਲੈ ਲਰਨੇ ਲੱਗਾ ਤੋਰੇ ਦੋਏ ਦਰਵਾਜ਼ਾ। ਸਤ ਸੰਗਤ
और गुर की कृपा ते पकड़े वो गढ़ को राजा इस गढ़ दे इस किले विच जेड़ा आकी हो बैठा सी अपना हुक्म चला रहा सी मन बोल रहा सी मन सुन रहा सी उन्दे हुक्म विच ही जीवन गुजर रहा सी इसे नु कदन मन मत क्योंकि मन बोलता है हर जीवंदा बोलता है मन जीवंदा है अजे साडे अंदर मन मरिया ने जीवंदा जीवंदा जरूर बोले ते राजा जीवंदा हो कि मैं ना बोले हुक्म करता इसलिए अंदर बैठा मन साडे ते हुक्म चला रहा है असी तो एक दूजे को उस हुक्म दी गल्लां पुछनी है मेरा मन आ कहता तेरा मन की कहता है ना गल्लां ही मन दियां ने क्योंकि मन राजा ते गुरु कहते ने तू मन नू मार लो इत्थे रुकना कह लगे ये गल मुश्किल है कबीर ऐसा एक आद जो जीवित मृतक होए कहने लगे मैं ते कोई एक आदि मेरी निगाह विच आया जेड़ा जीवते अपने मन नू मार लए उन्दे मन दी आवाज मन दी चाहत खत्म हो जाए गुरु कोलो पुछे दी तू की चाहना जिस सिंघासन ते मन बैठा है उत्थे गुरु बह जाए जिथे मन बोलता है उत्थे गुरु बोले जिथे मन हुक्म करता है ते मनुख कारा करता है उत्थे गुरु हुक्म करे ते मनुख कारा करे मन बह जाए तल ते उठ जाए मन ते गुरु आके बह जाए वो ता ही होवे ना मन मरे नहीं तो जीवदे राज कौन छड़दा असी देख ही रहे हां संसार जिन्हें पैड़े तो पैड़े राजे जिन्हें दी मौत दे दिन लोग उन्हें दी रही है तो उड़ीक दी और भी नहीं मरते और आज भी नहीं छोड़ते मन जिंदा राज चलता हो वेतन ते ओ मन अपना राज की में छड़े नहीं मर रहे ते जीवंदे मनुख मार भी नहीं सकता प्यारे सेली बाबा कबीर जी ने एक लफ्ज कह दते कबीर जा दिन लफज कबीर ऐसा एक हद जो जीवित मृतक होए कोई एक हद कहने लगे मैनू संसार अंदर भागा वाला मनुख रब नाल जुड़िया होया मनुख चंगे कर्मा वाला मनुख दिसदा है जेड़ा जीवंदिया मन नू मार लवे आसान हो गया ना इस तुक नू समझना इनी गल सी पर केड़ा विशाल कीता ने कहने लगे वो भागा वाला मनुख है जेड़ा अपने जीवंदिया मन नू मार लै वो जीवंदे मरदा है जो जीवित मृतक हो ते फिर होंदा कि निरपा हो के गुण रवन हर गल के पिछे कोई राज है क्योंकि हुण तक ओ काम कर रहा सी जो मेरा मन कहिंदा है मन चला गया हम गुरु के हुक्म हम पाया जिम्मे गुरबाणी अंदर एक लफज आती दरिए जे कुछ आप तू कीचे मैं डर ही नहीं इसे भी आऊंगा क्योंकि मैं आपे थोड़ा कर रहा मेरे को जो हुक्म कर रहा है मेरा गुरु मेरा रब मैं वो कर रहा मैं था एक चाकर चाकर नू कोई डर नहीं मालिक ने जो हुक्म किया करी जाता है हुण जदों ओ गुरु दे हुक्म विच हो जाएगा फिर ओ कोई काम ऐसा नहीं कर सकेगा क्योंकि गुरु कोलों पुछ के कर रहा है इसलिए ओ निरपय होए के गुण ओ निरपय हो के गुरु दे बख्शे हुए गुण जड़े ने जिन्हों गुरु सिद्धांत आखदे उन्हां विच जीवन गुजारेगा ते निरपय हो जाएगा मैनू किसे नरक दा डर नहीं सुर्ग नरक ते मैं रहो सतगुर के प्रसाद चरण कमल की मौज में रहो अंत आराध मरने की चिंता नहीं जीवन की नहीं ते सारी निरपयता है स्वर्गवास न बचिए डरिए ना नरक निवास ये सारी निरपयता है ते
ਤਾਂ ਆਵੇਗੀ ਜੇ ਤੇਰੇ ਕਰਮਾਂ ਤੇ ਤੇਰੇ ਸਰੀਰ ਤੇ ਤੇਰੇ ਤਨ ਦੇ ਵਿੱਚ ਗੁਰੂ ਬੈਠਾ ਹੋਵੇ ਤੇ ਉਹ ਤੇਰੇ ਕੋਲੋਂ ਕਰਮ ਕਰਾ ਲਿਆ ਹੋਵੇ ਮਨ ਚਲ ਜਾਏ ਕਹਿਣ ਲੱਗੇ ਨਿਰਭੈ ਹੋਏ ਕੇ ਗੁਣ ਗਾਵੇ राज करन वास्ते राज मन दा खत्म हो जाए हुक्म गुरु दा चले क्योंकि मन हूं है गुरबाणी विच फतल दा जवाब मिलदा है ਕਹਿੰਦੇ ਮਨ ਅੰਤਰ ਹੋਮੇ ਰੋਗ ਗੁਰਬਾਣੀ ਤੋਂ ਕਹੇ ਮਨ ਅੰਤਰ ਹੋਮੇ ਰੋਗ ਭਰਮ ਭੁੱਲੇ ਮਨਮੁਖ ਸਾਕਤ ਦੁਰਜਨਾ ਅੰਦਰ ਤਾਂ ਹੋ ਜਿਹੜਾ ਆਪਾਂ ਬਣਿਆ ਮੈਂ ਵੀ ਕੁਝ ਹਾਂ ਆਪਣੀ ਹੋਂਦ ਹੈ ਨਾ ਤੇ ਮਨ ਕਰਕੇ ਤੇ ਜਿਸ ਦਿਨ ਮਨ ਮਰ ਗਿਆ ਹੋ ਮਰ ਗਏ ਮਨ ਕਹਿੰਦਾ ਸੀ ਮੈਂ ਸਭ ਕੁਛ ਜਿਸ ਦਿਨ ਮਨ ਮਰ ਗਿਆ ਮਨਸਾ ਮਰ ਗਈ ਉਸ ਦਿਨ ਕੀ ਹੋਇਆ ਹੋ ਮਰ ਗਈ ਤੇ ਕਹਿਣ ਲੱਗੇ ਅਗਲੀ ਤੁਰ ਜਿਹੜਾ ਅਗਲਾ ਸਲੋਕ ਸੀ ਉਹ ਕਿ ਕਬੀਰ ਜਾ ਦਿਨ ਹੋ ਮੂਆ ਮਹਾਰਾਜਾ ਮਰ ਕੇ ਰਾਜਾ ਕਦ ਮਰਿਆ ਉਹਦੀ ਰਿਆਸਤ ਉਹਦਾ ਸਾਰਾ ਸੰਵਿਧਾਨ ਹੀ ਮਰ ਗਿਆ ਉਹ ਦਾ ਸੰਵਿਧਾਨ ਹੈ ਮਨ ਦਾ ਸੰਵਿਧਾਨ ਹੋ ਹੈ ਉਹ ਸਾਰੇ ਕੰਮ ਹੁੰਦੇ ਇਹਦੇ ਕਰਾਉਂਦਾ ਹੈ ਤੇ ਗੁਰੂ ਕਹਿੰਦੇ ਨੇ ਜਿਸ ਦਿਨ ਕਬੀਰ ਜਾ ਦਿਨ ਹੋ ਹੁਆ ਜਿਸ ਦਿਨ ਆਪਾ ਭਾਵ ਖਤਮ ਹੋ ਗਿਆ ਹੋ ਮਰ ਗਈ ਉਹਦਾ ਸੰਵਿਧਾਨ ਹੀ ਖਤਮ ਹੋ ਗਿਆ ਮਨ ਦਾ ਬਸ ਉਹਨਾਂ ਆਨੰਦ ਹੀ ਆਨੰਦ ਹੈ ਮਨੁੱਖ ਦੁਖੀ ਤਾਂ ਹੋ ਕਰਕੇ ਹੋ ਰਿਹਾ ਨਾ ਆਪਾਂ ਰੋਜ਼ ਪੜ੍ਹ ਰਹੇ ਹਾਂ ਗੁਰੂ ਆਖਦੇ ਨੇ ਜਿਸ ਦਿਨ ਹਉ ਮਰ ਗਈ ਆਪਾ ਬਹੁ ਮਰ ਗਏ ਮਨਸਾ ਵੀ ਮਰ ਗਈ ਬਸ ਉਹਨਾਂ ਆਨੰਦ ਹੀ ਆਨੰਦ ਨਾ ਕੋ ਮੇਰਾ ਦੁਸ਼ਮਣ ਰਹਿਆ ਨਾਮ ਕਿਸਕੇ ਬੈਰਾਈ ਬੜਾ ਖੂਬਸੂਰਤ ਜੀਵਨ ਦਾ ਰਾਹ ਦੱਸਦੀ ਹੈ ਨਾ ਹਮ ਨਾ ਕੋ ਮੇਰਾ ਦੁਸ਼ਮਣ ਰਹਿਆ ਨਾ ਹਮ ਕਿਸਕੇ ਬੈਰਾਈ ਸਭ ਕੋ ਉਮੀਦ ਹਮ ਆਪਣ ਕੀ ਨਾ ਹਮ ਸਭਨਾ ਕੇ ਸਾਜਨ ਦੂਰ ਪਰਾਇਓ ਮਨ ਕਾ ਬਿਰਹਾ ਤਾਂ ਮੇਰਤੀ ਹੋ ਮੇਰੇ ਰਾਜਨ ਗੁਰੂ ਆ ਕੇ ਤਨ ਤੇ ਰਾਜ ਕਾਇਮ ਕਰਕੇ ਬੈਠ ਕੇ ਹੁਣ ਇਹ ਜੀਵਨ ਤਨ ਦਾ ਜੀਵਨ ਜਿਹੜਾ ਸੀ ਉਹ ਵੀ ਗੁਰੂ ਦੇ ਅਧੀਨ ਹੈ ਹੁਣ ਮੈਂ ਆਪਣੇ ਪੈਰਾਂ ਨਾਲ ਚੱਲ ਨਹੀਂ ਸਕਦਾ ਉਸ ਪਾਸੇ ਕਲੱਬ ਦੇ ਠੇਕੇ ਦੇ ਵਰਾ ਕਿਉਂਕਿ ਮੇਰੇ ਗੁਰੂ ਦਾ ਹੁਕਮ ਨੇ ਬਦਲ ਗਿਆ ਮਨ ਦੀ ਮਰਜ਼ੀ ਖਤਮ ਹੋ ਗਈ ਤੇ ਮਨ ਮਰਨ ਦੀ ਦੇਰ ਸੀ ਹੋ ਮਰ ਕੇ ਉਹਦਾ ਸੰਵਿਧਾਨ ਵੀ ਖਤਮ ਹੋ ਗਿਆ ਨਵੇਂ ਰਾਜ ਦਾ ਨਵਾਂ ਸੰਵਿਧਾਨ ਕਹਿਣ ਲੱਗੇ ਨਤੀਜਾ ਕੀ ਹੋਇਆ ਕਬੀਰ ਜਾ ਦਿਨ ਹੋ ਮੂਆ ਪਾਛੇ ਭਇਆ ਆਨੰਦ ਹੁਣ ਆਨੰਦ ਤੇ ਖੁਸ਼ੀ ਸਮਾਜ ਬਦਲ ਗਿਆ
देश का संविधान बदल गया। बाबा रामदास ने एवं नहीं आखिया आप खूब बदल गया भाई, एवं नहीं आखिया बेगमपुरा शहर को नाओ दुख अलोक नहीं तैठाओ, ना तस्वीर खिराज ना माल, खौफ ना खता ना तरस जवाल, यही मेरे पैता। अब मैं खूब वतन गए पाई, वह खैर सदा मेरे पाई, मैनू ते ओ देश ओ वतन मिल गया जिथे सुख ही सुख है, इथे भी सुख है अगे भी सुख है। इसलिए पर यह सब कुछ होया उदो है जिस दिन जीवित मृतक हो मैं जीवदिया अपने मन नू मार लिया नो ऐथे रुक लिया कबीर जा दिन होगा पाछे भया आनंद, मैं अपने प्रीतम प्रभु नू मिल गया ते मेरे संगी भाव मेरे जिन्ने साथी अंग सन इंद्रे सन वही उनके नाल जुड़ गया। हुण अपनी मर्जी नाल मुंह नहीं बोलता, किसी नू गाल नहीं कटदा, को बचन नहीं बोलता। हुण अगे तां कहिंदा सां कि हे मेरे मालिक रहम कर, मेरे मोहन सरबनी ये ना सुनाए, साकत गीत नाद धुन गावत बोलत बोल अजाए, हुण ए कन्न ओ अजाए बोल भी नहीं सुन लै। संविधान बदल गया, मैं मिलियो प्रभु अपना संगी भजे गोबिंद कहन लगे, ये बदलिया होया मौसम, बदलिया होया संविधान, बदलिया होया वातावरण हर एक मिल जाता। कहने कहने दुनिया के लोग जमते ने मर जाते, जमते ने मर, जमन मरन संसार की क्रिया बन गई। पर कहन लगे जिहड़ा ये वातावरण है ये उस भागां वाले नूं मिलदा कोई एक अध जिहड़ा जिउंदिया मन नूं मार लै लो। इत्थे गल बाबा कबीर जी फैसला दिंदे ने ते कहिंदे ने ऐसा।
संसार अंदर बड़े देखे ने, पर कोई एक अर्ध पागा वाला ओ जीव भी हुंदा है जेड़ा जीवंदिया मन मार लेता है, अपने मन ते सिंघासन ते हटा के मन नू गुरु नू बिठा लेता है, जिंदे अंदर फिर मन नहीं बोलता गुरु बोलता है, ऐसा एक आद ओ फिर जीवन अंदर निर्भय हो के गुण रवे, ओ फिर गुरु सिद्धांत रब्बी सिद्धांत अनुसार जीवंदा है, उनका जीवन भी पवित्र हो जाता है, निर्भय हो के गुण रवे, जत पेखो तत सोए, इन शब्दों नाल महाराज जी को फतेह बुलाओ। वाहेगुरु जी का खालसा, वाहेगुरु जी की फतेह।